ਵਿਸ਼ਵ ਪੰਜਾਬੀ ਸਾਹਿਤ ਅਕਾਦਮੀ ਕੈਲੀਫੋਰਨੀਆ ਵੱਲੋਂ ਸਥਾਨਕ ਸਿੱਖ ਇੰਸਟੀਚਿਊਟ ਵਿਖੇ ਲੇਖਕਾਂ ਤੇ ਸਾਹਿਤਕ ਪ੍ਰੇਮੀਆਂ ਦੀ ਹਾਜ਼ਰੀ 'ਚ ਦੋ ਪੁਸਤਕਾਂ ਲੋਕ ਅਰਪਣ ਕੀਤੀਆਂ ਗਈਆਂ ਜਿਨ੍ਹਾਂ ਵਿੱਚ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਲੇਖਕ ਗੁਰਚਰਨ ਸੱਗੂ ਦੀ ਪੁਸਤਕ ਵੇਖਿਆ ਸ਼ਹਿਰ ਬੰਬਈ ਤੇ ਸਥਾਨਕ ਲੇਖਕ ਇੰਦਰਜੀਤ ਚੌਗਾਵਾਂ ਦੀ ਪੁਸਤਕ ਕਿਵਕੂੜੇ ਟੁੱਟੇ ਪਾਲ ਨੂੰ ਲੋਕ ਅਰਪਣ ਕੀਤਾ ਗਿਆ। ਪੇਸ਼ਾ ਫ੍ਰਿਜ਼ਨੋ ਕੈਲੀਫੋਰਨੀਆ ਤੋਂ ਕੁਲਵੰਤ ਉਬੀ ਤਾਲੀਆਂ ਦੀ ਇੱਕ ਖਾਸ ਰਿਪੋਰਟ। समागम की शुरुआत कवि हरजिंदर कंग द्वारा मेहमान लेखकां गुरचरण सग्गू ते इंदरजीत चौगावां नूं जी आया कहन नाल हुई। गुरचरण सग्गू ने कहा कि आदमी दो तरह के सुफने लैंदा है, एक सुत्यां ते एक जागदियां। उसकी पुस्तक देखदियां शहर बंबई उस द्वारा जागदियां लई सुपनियां दे बनन दे टुटन की विथ्या है, जिथे इंदरजीत चौगावां ने अपनी पुस्तक किम तूड़े टुटे पाल के हवाले नाल कहा कि इस विच उसके पत्रकारी तो शुरू हो के लेखक बनन दे सफर दा बिरतांत है। इस समय कवि ते लेखक संतोख मिनहास ने गुरचरण सग्गू दी पुस्तक बारे परचा भी पढ़िया। ये साड़ी खास सज्जन ने और साड़ी खास पत्रकार ने इस इलाके दे बड़े उगे बड़े मशहूर ते उन्हां नूं मैं जीआं आखदा ते हुण जिवें कहिंदे हर आदमी में होते हैं 10-20 आदमी कि जिसको भी देखना हो कई बार देखना पट्ठे दे जिहड़े मजदूर है वह उन्हां दे बच्चे सवेरे सवेरे घरां विच लस्सी लैण आउंदे आ। लस्सी जा के फिर उन्हां ने घर दी रोटी पाणी अपना चलाउणा हुंदा। एक वारी की होया, सियाळां दे दिन भर सर्दी, बच्चा एक लैण आया लस्सी ते उहदे नंगे पैर ते पाटी हुई कमीज ते एक किताबां दे हवाले नाल अज दो बहुत वधिया जिहड़े इंसान उहनां नूं मिलदा या उहनां नूं झक मिलदा सारे मौका मिले। मैं किताबां दी बजाए जिहड़ी गल सी सुपनिआं बारी कही सी, सुपने दो तरह के होंगे, असं एक सुत्या लें एक जागदा लें। तो जो क्रिएटिव बंदा खास तौर पर लेखक है ज जिहड़ा कलाकार है उहदी आम बंदे नूं एक वक्री ते थोड़ी गुंझलदार समस्या होंदी है सुपने बारे। गुठमुठिया कुछ चढ़ के रोन लग पैंदा, चीलां पाइन ट्रीज चीलां चोले पैन वादी विच गुलदस्ते टकाउंदियां, पर्वत बुक्कण मार असीस अंग दा सीस नवा दिंदा। शब्द लिखणा तां सतरंगी पींग तों डिगदियां संदली गेंदां नूं पुछणा है। पंजाब टाइम दे विच जदों मेरे काफ़ी लेख छपे तां इन्हां दे लेख भी छपदे सीगे ते मैं जरूर वो भी पढ़ता, क्यों पढ़न दी आस जरूर पढ़ता। मेरे मन च कुछ यार इस बंदे नूं मिला यार, बंदा वधिया लेख लिखता है। जदों आ जिहड़ा जिक्र कीता ये मैनूं बहुत वधिया लग्गिया सी इह लेख वी, तां जे मैं जे इहनां नूं कहा ते इहनां दी मैं किताब भी नहीं पढ़ी पर इहनां बारे दा मैं बहुत सारे लेख पढ़े हुए है। तां उहदे विच जिहड़े वार्तक दी मैं पहलां गल कीती है, गल कहिण दे ढंग वार्तक तुहानूं वेखो क्योंकि मैं भी वार्तक टिप-टिप जैब ही लिखता हैगा पर थोड़ा खिच पाती है बंदे लेख को अखबार के बहुत औखा है किसी के लेख पढ़ना जिन्होंने तुम जानते भी ना हो। एक बार असं जो दो अखबार खोलते हैं जब मैगजीन खोलते हैं असं पहला वो भी जो सू ना याद होंगे नेड़े दे होंगे दोस्त होंगे असं उन्होंने रचनावान पढ़ते हैं, उस तो बाद फिर जे कि कुछ सुनया हों चंगा वह असं पढ़ते हैं, पर लेख जिन्होंने जानते भी नहीं गए फिर तुम उन्होंने पढ़ो
ਤਾਂ ਫਿਰ ਉਹ ਲੇਖ ਤੁਹਾਡੀ ਜ਼ਬਾਨ ਯਾਦ ਵੀ ਹੋਵੇ, ਉਹਨੂੰ ਮਹਿਸੂਸ ਵੀ ਕਰੋ, ਕਿਸੇ ਰਚਨਾ ਨੂੰ ਤੁਸੀਂ ਆਪਣੇ ਅੰਦਰ ਮਹਿਸੂਸ ਕਰੋ ਤਾਂ ਉਹ ਲੇਖ ਤੁਹਾਡੇ ਹੱਡੀਆਂ ਦੇ ਵਿੱਚ ਰਚ ਜਾਂਦਾ ਹੈ, ਤੁਸੀਂ ਉਸ ਲੇਖ ਦੇ ਨਾਲ ਤੁਰਦੇ ਹੁੰਦੇ ਆ। ਇਹਦੇ ਵਿੱਚ ਬਹੁਤ ਸਾਰੇ ਲੇਖ ਨੇ ਜਿਹੜੇ ਪੰਜਾਬ ਟਾਈਮ ਜਿਹੜੇ, ਮੈਂ ਨਹੀਂ ਪਤਾ ਜੀ ਉਹ ਛਪੇ ਆ ਕਿ ਨਹੀਂ ਛਪੇ, ਅਤੇ ਪਰ ਚੁਗਾਵਾਂ ਦੀ ਵਾਰਤਕ ਮੈਨੂੰ ਬਹੁਤ ਵਧੀਆ ਲੱਗੀ, ਜਿਵੇਂ ਮੈਂ ਇਹਨਾਂ ਦੀ ਗੱਲ ਕੀਤੀ ਸੀ ਗੱਲ। ਹਾਂਜੀ, ਮੈਂ ਵਿਸ਼ਵ ਪੰਜਾਬੀ ਸਾਹਿਤ ਅਕਾਡਮੀ ਕੈਲੀਫੋਰਨੀਆ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਮੈਨੂੰ ਇਸੇ ਮਾਣ ਦਿੱਤਾ, ਇੱਥੇ ਆਪਣੇ ਜਿਹੜਾ ਹੈਗਾ ਮੇਰੀ ਸਾਡੀ ਕਿਤਾਬ ਮੇਰੀ ਵੇਖਿਆ ਸ਼ਹਿਰ ਬੰਬਈ ਦੇ ਵਿੱਚ ਉਹਨਾਂ ਰਿਲੀਜ਼ ਕੀਤੀ ਅੱਜ ਆਪਣੇ ਫਰੈਜ਼ਨੋ ਦੇ ਵਿੱਚ, ਔਰ ਬਹੁਤ ਹੀ ਅੱਛੀ ਗੈਦਰਿੰਗ ਸੀ, ਬਹੁਤ ਹੀ ਅੱਛੀ ਪਿਆਰ ਮੁਹੱਬਤ ਦਿੱਤਾ ਇੱਥੋਂ ਦੇ ਸਾਰੇ ਆਪਣੇ ਸਾਹਿਤਕਾਰਾਂ ਨੇ, ਔਰ ਇਹ ਮੇਰੇ ਲਈ ਬੜੀ ਹੀ ਮਾਣ ਵਾਲੀ ਗੱਲ ਹੈ ਅਤੇ ਮੈਂ ਸਾਰਿਆਂ ਵੱਲੋਂ ਬਹੁਤ ਸ਼ੁਕਰੀਆ ਗੁਜ਼ਾਰ ਕਰਦਾ ਕਿ ਤੁਸੀਂ ਮੈਨੂੰ ਇਸ ਯੋਗ ਸਮਝਿਆ, ਤੁਹਾਡੇ ਆਪਣੇ ਆਪ ਦਾ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ। ਅੱਜ ਫਰੀਡਮ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਸਾਹਿਤਕ ਸਮਾਗਮ ਹੋਇਆ, ਪਰ ਬੜਾ ਅਫਸੋਸ ਆ ਕਿ ਇੱਥੇ ਜਿੰਨੇ ਸਾਹਿਤਕਾਰ ਸਾਡੇ ਫਰੀਡਮ ਦੇ ਵਿੱਚ ਰਹਿੰਦੇ ਆਉਣੇ ਚਾਹੀਦੇ ਸੀ ਨਹੀਂ ਆਏ, ਪਰ ਇੱਥੇ ਇੰਗਲੈਂਡ ਤੋਂ ਗੁਰਚਰਨ ਸਗੂ ਦੀ ਪੁਸਤਕ ਅਤੇ ਹੋਰ ਇੱਕ ਪੁਸਤਕ ਰਿਲੀਜ਼ ਕੀਤੀ ਗਈ ਅਤੇ ਜੂਮ ਮੀਟਿੰਗ ਵੀ ਹੋਈ, ਕਵੀਆਂ ਨੇ ਆਪਣੀਆਂ ਕਵਿਤਾਵਾਂ ਪੜ੍ਹੀਆਂ, ਕੁੱਲ ਬਣਾ ਕੇ ਸਾਡਾ ਇਹ ਸਮਾਗਮ ਯਾਦਗਾਰੀ ਹੋਣ ਬਣਿਆ। ਫਰੀਡਮ ਤੋਂ ਮੈਂ ਕੁਲਵੰਤ ਉੱਪੀ ਧਾਲੀਆਂ, ਆਪਣੇ ਸਾਥੀ ਨੀਲਾ ਮਾਸ਼ੀਕੇ, ਕੈਮਰਾ ਕਰਾਜ ਉੱਪੀ ਦੇ ਨਾਲ। ਵਿਸ਼ਵ ਸਾਹਿਤ ਅਕਾਦਮੀ ਕੈਲੀਫੋਰਨੀਆ ਵੱਲੋਂ ਅੱਜ ਗੁਰਦੁਆਰਾ ਸਿੰਘ ਸਭਾ ਫਰੀਡਮ ਵਿਖੇ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ, ਜਿਹਦੇ ਵਿੱਚ ਇੱਕ ਸੀ ਦੇਖਿਆ ਸ਼ਹਿਰ ਬੰਬਈ ਅਤੇ ਦੂਜੀ ਕੂੜੇ ਟੁੱਟੇ ਪਾਲ, ਅਤੇ ਇਹ ਦੋਵੇਂ ਕਵਿਤਾਵਾਂ ਇੱਕ ਸੱਗੂ ਸਾਹਿਬ ਅਤੇ ਦੂਜੀ ਜਗਾਵਾਂ ਸਾਹਿਬ ਦੀ ਲਿਖੀ ਹੋਈ ਆ, ਅਤੇ ਅੱਜ ਇੱਥੇ ਸਾਹਿਤਕ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਇਹ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ, ਅਤੇ ਆਸ ਕਰਦੇ ਹਾਂ ਵੀ ਪਾਠਕ ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਇਹਨਾਂ ਤੋਂ ਸੇਧ ਲੈਣਗੇ, ਅਤੇ ਵਿਸ਼ਵ ਅਕੈਦਮੀ ਜਿਹੜੀ ਕਿ ਆਮ ਤੌਰ 'ਤੇ ਇੱਥੇ ਇੱਦਾਂ ਦੇ ਸਾਹਿਤਕ ਸਮਾਗਮ ਕਰਦੀ ਰਹਿੰਦੀ ਆ, ਆਸ ਕਰਦੇ ਹਾਂ ਵੀ ਉਹ ਵੀ ਇਸ ਤਰ੍ਹਾਂ ਦੇ ਸਮਾਗਮ ਫਰੀਡਮ ਵੀ ਕਰਦੀ ਰਹੂਗੀ। ਇਸ ਸਮਾਗਮ ਵਿੱਚ ਕੋਵਿਡ-19 ਦੀਆਂ ਹਦਾਇਤਾਂ ਪਾਲਦੇ ਹੋਏ ਬਹੁਤ ਸਾਰੇ ਲੇਖਕ ਜ਼ੂਮ ਮੀਡੀਆ ਰਾਹੀਂ ਵੀ ਸ਼ਾਮਲ ਹੋਏ। ਸਮੁੱਚੇ ਤੌਰ 'ਤੇ ਬੇਰੀਏ ਤੋਂ ਸੁਖਵਿੰਦਰ ਕੰਬੋਜ, ਕੁਲਵਿੰਦਰ, ਤਾਰਾ ਸਾਗਰ, ਬੀਬੀ ਲਾਜ, ਨੀਲਮ ਸੈਣੀ, ਗੁਲਸ਼ਨ ਦਿਆਲ, ਸੁਰਿੰਦਰ ਸੋਹਲ, ਸੁਰਿੰਦਰ ਸੀਰਤ ਤੋਂ ਇਲਾਵਾ ਗੁਲਜ਼ਾਰ ਸਿੰਘ, ਅਵਤਾਰ ਗੋਂਦਾਰਾ, ਤਰਲੋਕ ਮਿਨਹਾਸ, ਬਲਦੇਵ ਬਾਵਾ, ਅਸ਼ਰਫ ਗਿੱਲ, ਰਣਜੀਤ ਗਿੱਲ, ਡਾਕਟਰ ਗੁਰਪ੍ਰੀਤ ਤੁੱਗਾ, ਕੁਲਵੰਤ ਉੱਬੀ, ਨੀਟਾ ਮਾਛੀਕੇ, ਸੁਰਿੰਦਰ ਮੰਡਾਲੀ, ਮਹਿੰਦਰ ਸਿੰਘ ਟਾ, ਅਮਰਜੀਤ ਪੰਨੂ, ਰਾਣੀ ਸੱਗੂ ਆਦਿ ਨੇ ਹਿੱਸਾ ਲਿਆ। ਇਸ ਸਮੇਂ ਬਹੁਤ ਸਾਰੇ ਸਥਾਨਕ ਲੇਖਕਾਂ ਦੀ ਘਾਟ ਜ਼ਰੂਰ ਮਹਿਸੂਸ ਹੋ ਰਹੀ ਸੀ, ਅੰਤ ਆਪਣੀਆਂ ਸਾਹਿਤਕ ਬਾਤਾਂ ਪਾਉਂਦਾ ਸਮਾਗਮ ਯਾਦਗਾਰੀ ਹੋ ਨਿਬੜਿਆ।